ਮਾਤਾ ਜੀ ਕਮਾਲ ਹੀ ਆ ਬਸ
कदों तक मेरी तरीफा करके परौठे बनाउंदा रहेगा? कुड़ी लभ लै तू अपने लई हुण। ओए सुहाणियां नहीं खुआनियां माता जी परौठे, कुड़ी आपां पंजाब तों लभांगे, नाले 50-60 लाख रुपया लेके आऊंगी। वेरी गुड, दिंदा तैनूं कोई 50-60 लाख। चंगा नाम बनाउंदा है पंजाबियां दा। ओ गुरुआं ने सानू शेर बनाया सी, सूरमे बनाया सी, जालम ना मत्था लाउण वास्ते, मजलूमां दी रक्षा करन वास्ते। मेरा बस चले तां गोली मार दिया इहनां दे। डैड खबरां खत्म होईयां नूं 15 मिंट हो गए होणे, अगलिया ने उत्थे जटन जूलियट भी राती होनी, ताड़ी समीख्या हले तक नहीं मुकी। जिवें ताडा काम है उन्हां दा भी काम है बेचारियां दा, अपने अपने शौक हुंदे आ, तुसीं भी अपने शौक पूरे करो, बेरी अंगूरियां तोड़ो जाके चिल करो। और देखी तू ना कि उन्हां नाल जा रणी, नहीं गोली तेरे मैं मारू। मैं क्या चुप करो, क्यों तड़के तड़के बर्शक दी गल्लां कर लगे हो? जाओ जाके अपना काम करो। काम करो इन्हां दा, नौकर लगे इन्हां दे बेरियां तोड़ नूं। मोगी गल बेबे, कुड़ी वो चाहिए आ जिहदा घर च दबका चलदा होवे। जिवें डैड नहीं डरदे तड़ तों, उवें कुड़ी तों मैनूं डर लगना चाहिए। ना मेरा पुत किसे तों क्यों डरे? मैं तो नहीं डरता बेबे, किसे तों नहीं डरदा तेरा पुत। कोई बंदा बुंदा मार रहा तो दसी। हैलो लेट्स गो। ओहो मैनूं जांदा हां गुरुद्वारे तां छड जांदा। बाय। तू भी कदी आ जा कर, रब दा नाम लैणा चंगा हुंदा। मॉम की फायदा? लै मैं फायदे लई थोड़ी आउनी आ, मैं तां परमात्मा दा शुकराना करन आउनी आ जिहने मैनूं तेरे वर्गा पुत तेरे पापे वर्गा घर वाला दित्ता है। पुत ते ठीक आ, पर पापे वाले ते रब ने मजाक ही कीता तुहाडे नाल। छड पाला मेरे घर वाले नूं जोका ना करया कर। भाई लेट हो रहे हो, छेती आ जी घर। ठीक है 4 बजे नूं। परमात्मा सब कुछ सुखी रखे। ओ मैं पहला बहुत तंग आ, मैनूं होर दुखी ना करो। कस्टमर नूं नाराज नहीं करीदा, ओ कस्टमर दा पहले ही मसा मिलदा। सारी दुनिया वेरी बड़ी हुई पई है, जिम ला ला सारी दुनिया कमली हुई फिरदी है। हे गाइस हाउ इज इट गोइंग? हाय। हे जी किदा सुनी? किदा किदा सुन ली फिर न्यूज़? जी खाता पीटर दा बंदा खड़ा हो। हाँ खड़ा हो। तैनू किने कहा सी ओदे इनफॉरमेशन देण नूं? मैनू तो लगदा सी मेरी थोड़ी सस्पेक्ट होई गई थी। कोई ना गुस्सा तो उन्होंने नहीं किया होना जिन्हों का बंदा आया। मैं तू बहुत वड्डी गलती की है, तैनू लभदे फिरदे ने, लभदे फिरदे आ तो मैं कड़ा खाली चक्की करदा। और थोनू किन्नी बड़ी की है इन्हां हथियारां तो दूर रहा करो। किन्नी की रॉकेट साइंस है जिहड़ी तुहानूं समझ नहीं आ रही, उन्हां दा ग्रुप खत्म करांगे तां ही साडी मोनोपली बनूगी। जिन्हां च मिलियनेयर बिलियनेयर वाधू काम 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 अपने कोल पहला बहुत है, बहुत काम आ। बंदे अपने को वध आ, काम अपने को घट आ, गड्डी अपने को एक आ। जिन्हें आप सारे रल के कमाने ना, उस तो वध मेरा डैड बेरिया च कमा लेगा। फिर रिस्क की है, वध वध कंधे वजन। ओ मैं भी रिस्क नहीं लेना मंगदा, मैं भी कहे दवाऊंगा जे तू काम करना कर, नहीं तो नहीं तो फिर की। ओहो मैं गल कर रहा ना, तू बाहर जा मेरी वेट कर, समान ले जा। 3 दिनों च बेच दूंगा। देखिए बच्चा अग चाहिए, अग यह जे काम कर ले। मैं इतने पैसे कमा आया, 2-3 साल च पैसे कमा के लाइफ सेट। तुसी मेरे हिसाब ना काम करना ठीक है, नहीं ते नहीं ते इट्स नथिंग पर्सनल, ऑल बिजनेस। कुछ नहीं पाना ताडा, 10-10 ग्राम वेचण वाले हो। मिठू अबेरे च बाकी इन्ने पैसे है गए। ठीक है वैसे साढ़े बंदे दवाइया की लोड़ तो है नहीं, की कहना आंटी?
ਸ਼ੁਕਰ ਹੈ ਪਰਮਾਤਮਾ ਦਾ, ਪੁੱਤ ਮੇਰਾ ਆਪਣੇ ਪੈਰਾਂ ਤੇ ਖੜਾ ਹੋਇਆ। ਆਲ ਵੈਲ? ਇਹ ਹਮੇਸ਼ਾ ਇੱਥੇ ਰਹੂ? ਮੈਂ ਤੁਹਾਨੂੰ ਕਿੰਨੀ ਵਾਰੀ ਦੱਸਿਆ ਇਹਨੇ ਏਦਾਂ ਹੀ ਰਹਿਣਾ। ਨਹੀਂ ਉਹ ਤੇ ਸਮਝ ਗਿਆ, ਕੋਈ ਫਿਜ਼ੀਓਥੈਰੇਪੀ ਕੋਈ ਚਮਤਕਾਰ। ਮਾਮ ਕੀ ਫਾਇਦਾ ਹੋਇਆ ਤੁਹਾਡਾ ਇੰਨਾ? ਮੈਂ ਤਾਂ ਪਰਮਾਤਮਾ ਦੀ ਸ਼ੁਕਰ ਗੁਜ਼ਾਰ ਹਾਂ, ਲੱਤ ਤੇ ਹੀ ਲੱਗੀ ਹੈ, ਨਹੀਂ ਤਾਂ ਕੁਛ ਵੀ ਹੋ ਸਕਦਾ ਸੀ। ਨਾ ਇਹ ਗੱਲ ਤਾਂ ਪੱਕੀ ਆ ਨਾ, ਰਾਹ ਜਾਂਦੇ ਦੇ ਵੱਜੀ ਆ, ਤੇਰਾ ਕਿਤੇ ਉਹਨਾਂ ਨਾਲ ਕੋਈ ਲੈਣ ਦੇਣ ਤਾਂ ਨਹੀਂ? ਉਹ ਡੈਡ ਮੈਂ 20 ਵਾਰੀ ਦੱਸਿਆ ਤੁਹਾਨੂੰ ਇਹੋ ਜਿਹੀ ਕੋਈ ਗੱਲ ਨਹੀਂ, ਵਾਰ ਵਾਰ ਇੱਕੋ ਗੱਲ ਪੁੱਛਣ ਦਾ ਕੀ ਫਾਇਦਾ? ਨਹੀਂ ਹੋਣਾ, ਨਾ ਪੁੱਛੋ ਬਾਰ ਬਾਰ। ਉੱਥੇ ਘਰ ਸਾਡੇ ਨਾਲ ਰਿਹਾ ਕਰ, ਨਾਲੇ ਫਾਰਮ ਚ ਕੰਮ ਕੁੰਮ ਕਰਾਇਆ ਕਰ। ਠੀਕ ਨੀ ਕੀਤਾ ਉਹਨਾਂ ਨੇ, ਮੈਂ ਉਹਦੀਆਂ ਨਾ ਦੋਵੇਂ ਲੱਤਾਂ ਤੋੜਨੀਆਂ ਮੈਂ। ਓਹੋ ਲੈਟ ਗੋ, ਜੱਜ ਦੀ ਹੈ ਤੇਰੇ ਤੇ, ਸੋਹਣਾ ਲੱਗਦਾ। ਓਏ ਉਹ ਦੇਖ ਕੇ ਮੈਂ ਤੁਰਦਾ। ਓਏ ਮੈਨ ਬੁਰਾ ਪੈਣ ਆ ਤਾਂ ਚੱਲੀਏ, ਦਵਾਈ ਦਾ ਟਾਈਮ ਹੋ ਗਿਆ, ਲੰਘ ਜਾਂਦੇ ਨੇ। ਓ ਵੇਖ ਬੰਦਾ ਮਿਲਿੰਦਰ ਹੋਣਾ ਚਾਹੀਦਾ, ਕੁਝ ਨੀ ਹੁੰਦਾ ਲੱਤਾਂ ਲੱਤਾਂ ਨਾਲ। ਤੂੰ ਭਾਈ ਰੋਹ ਬਣਾ ਤੁਰਿਆ ਕਰ ਕੁੜੀਆਂ ਸਾਹਮਣੇ। ਮੈਂ ਤਾਂ ਕਹਿੰਦਾ ਆਪਣਾ ਵੀਰੇ ਦਾ ਕੰਮ ਵਧੀਆ ਸੀ, ਆਪੀ ਤਾਂ ਕਹਿੰਦਾ ਸੀ ਵਾਧੂ ਪੈਸੇ ਉਹਦੇ ਚ। ਬਸ ਯਾਰ ਬਹੁਤ ਹੋ ਗਿਆ, ਜ਼ਿਆਦਾ ਨੀ ਕਰੀ ਦਾ। ਦੱਸ ਕੀ ਕਰਨਾ? ਲੈ ਗਏ ਜੇ ਬਦਲਾ। ਕਿਆ ਬਦਲਾ ਲੈ ਲੇਗਾ? ਬਦਲਾ ਲੈ ਲਈ ਜਾਉਣੇ ਆ ਜੈ ਮਾਦਾ ਜਾਇਆ। ਉਹ ਕਿੱਦੜਾਂ ਦਾ ਸੁਣਿਆ ਗਰੁੱਪ ਬਿਰਲਾ, ਉਹ ਕਹਿੰਦੇ ਸ਼ੇਰ ਮਾਰਾ। ਕੋਈ ਆਖਰੀ ਇੱਛਾ? ਮੈਨੂੰ ਫੋਨ ਕਰ ਲਾ। ਕਿੱਥੇ ਬੁਰੀ ਖਬਰ ਦੇ ਨਾ ਦਰਦ ਤੱਕ ਕੇ। ਚੱਲ ਬੈਗ ਲਾ ਲਾ, ਨਵੀਂ ਤੇਰੀ ਆਤਮਾ ਤੱਕ। ਕਿੱਦਾਂ ਸੋਨੀ, ਉਹ ਗੱਡੀ ਬਦਲੋ ਯਾਰ, ਹੈ ਨਹੀਂ ਤੇ ਬੰਦੇ ਹੀ ਦੋ ਘੱਟ ਕਰ ਲੋ। ਉਹ ਸ਼ੇਰੋ, ਗਿੱਦੜਾਂ ਦਾ ਸੁਣਿਆ ਗਰੁੱਪ ਫਿਰਦਾ, ਉਹ ਕਹਿੰਦੇ ਸ਼ੇਰ ਮਾਰਨਾ। ਗੱਡੀ ਨਵੀਂ ਲੈ ਲਈ ਯਾਰ, ਉਹ ਬੰਦੇ ਕੰਮ ਤੋਂ ਹੀ ਭਰਾ ਤਰੱਕੀ ਕਰੇ, ਮਾਣ ਤਾਂ ਹੁੰਦਾ ਹੀ ਹੈ। ਬਸੀ ਚ ਕੋਈ ਕੰਮ ਕੁੰਮ ਹੋਇਆ ਹਾਲ ਇਹਨਾਂ ਦੀ ਗੱਡੀ ਚ ਬੰਦਾ ਘਟਾਵਾਂਗੇ। ਚੱਲ ਠੀਕ ਹੈ, ਵਧੀਆ। ਸਰ, I think we got enough evidence. Add a guy willing to testify. Yeah? I think we need to make an arrest right now. Right, right. Let's do it. Let's go. Hey, there. Follow me. I advise you go back to India until things calm down. It will be safer.
ਉਹ ਮਿੱਠੂ ਬਾਹਰੋਂ ਟੀ ਸ਼ਰਟਾਂ ਟੂ ਸ਼ਰਟਾਂ ਲਿਆ ਰਿਹਾ ਨਾਲ ਤੋਂ ਡਿਊਟੀ ਫ੍ਰੀ ਵੀ ਆ ਉਹ ਫੜੇ ਮੂੰਹ ਤੁਹਾਡਾ ਉਹ ਤੁਸੀਂ ਡਿਊਟੀ ਫ੍ਰੀ ਦੇਈਓ ਉਹ ਜ਼ਿੰਦਗੀ ਚ ਕੋਈ ਇਹੋ ਜਿਹਾ ਕੰਮ ਕਰ ਲਓ ਕਿ ਆਪਣੀ ਜ਼ਿੰਦਗੀ ਡਿਊਟੀਆਂ ਤੋਂ ਫ੍ਰੀ ਹੋ ਜਾਏ ਹੈਲੋ ਹੈਲੋ ਹਾਂ ਪੀਟਰ ਬੋਲਦਾ ਕੈਨੇਡਾ ਤੋਂ ਹਾਂਜੀ ਹਾਂਜੀ ਸਤਿ ਸ਼੍ਰੀ ਅਕਾਲ ਭਾਜੀ ਪਤਾ ਲੱਗਿਆ ਮੈਨੂੰ ਬੈਂਕ ਤੁਹਾਡੇ ਵੱਲ ਆ ਰਿਹਾ ਹਾਂਜੀ ਹਾਂਜੀ ਇੱਧਰ ਹੀ ਹੋਣਾ ਭਾਜੀ ਉਹਨੇ ਮਿਲੀਅਨ ਡਾਲਰ ਦਊਂਗਾ ਮੈਨੂੰ ਮਾਰ ਦਿੱਤਾ ਬਣਨਾ ਨਹੀਂ ਚਾਹੀਦਾ ਵਾ ਭਾਈ ਇਹੀ ਤਾਂ ਯਾਰ ਮਾਰ ਹੀ ਹੈ ਪਰ ਦੁੱਖ ਤਾਂ ਤਾਂ ਹੋਵੇ ਜੇ ਮੈਂ ਦੁਨੀਆ ਦਾ ਪਹਿਲਾ ਬੰਦਾ ਇਹ ਕੰਮ ਕਰ ਰਿਹਾ ਭਾਈ ਬੰਦਾ ਤੁਹਾਡਾ ਚੱਕਦਾ ਨਹੀਂ ਪਰ ਤੁਸੀਂ ਮਿਲੀਅਨ ਡਾਲਰਾਂ ਦਾ ਮੂੰਹ ਦਿਖਾ ਦਿਓ ਬਸ ਦੀ ਟੈਨਸ਼ਨ ਨਾ ਲੈ ਬਸ ਉਹਦਾ ਮਰਿਆ ਮੂੰਹ ਖਾ ਦੇ ਭਾਈ ਆਪਾਂ ਪਹਿਲੇ ਜਿੰਦਾ ਤੇ ਵੇਖ ਲਈਏ ਤੁਹਾਨੂੰ ਮਰਦਾ ਵੀ ਦਿਖਾਣਾ ਹੈ ਚਲ ਠੀਕ ਹੈ ਚੰਗਾ ਜੀ ਸਤਿ ਸ਼੍ਰੀ ਅਕਾਲ ਉਹ ਮਿੱਠੂ ਯਾਰ ਆਪਣਾ ਯਾਰ ਟੀ ਸ਼ਰਟਾਂ ਲਿਆ ਰਿਹਾ ਆਪਣੇ ਲਈ ਯਾਰ ਉਹ ਫੜੇ ਮੂੰਹ ਉਹ ਛੇ ਬੇਰਾ ਲਿਆ ਯਾਰ ਸੋਚਿਆ ਨਹੀਂ ਤਾਂ ਜ਼ਿੰਦਗੀ ਨੂੰ ਕਿ ਯਹਾਂ ਮਸ਼ਰੂਮ ਮੈਂ ਯਹਾਂ ਐਸੇ ਢਾਬੇ ਪੇ ਬੈਠੂੰਗਾ ਔਰ ਬਿਜ਼ਨਸ ਹੈ ਨਾ ਕਰਨਾ ਚਾਰ ਪੰਜ ਦਿਨ ਰੱਖੂੰਗਾ ਇੱਕ ਵਾਰ ਸੈਟਲ ਹੋ ਜਾਏਗਾ ਨਾ ਬਿਜ਼ਨਸ ਸਾਰਾ ਤੋਂ ਵਾਪਸ ਚਲਾ ਜਾਊਂਗਾ ਹੋ ਜਾਏਗਾ ਬਾਬੂ ਬੰਦਾ ਠੀਕ ਹੈ ਤੂੰ ਅਗਲਾ ਨਾ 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 ਬਾਬੂ ਜੀ ਹਮ ਦਾਰੂ ਨਹੀਂ ਪੀਤੇ ਹੈ ਸਿਹਤ ਕੇ ਲਈ ਅਸਲੀ ਨਹੀਂ ਨਾ ਹੋਤੀ ਅਰੇ ਖਾਓ ਪੀਓ ਐਸ਼ ਕਰੋ ਪਤਾ ਨਹੀਂ ਕੌਣ ਕਬ ਗੋਲੀ ਮਾਰਦੇ ਆਪਣੇ ਹੱਥ ਮੇ ਕੁਛ ਨਹੀਂ ਹੋਤਾ ਆਪਣੇ ਹਿੱਸੇ ਕਾ ਵੀ ਖਾਓ ਕਿਸੀ ਔਰ ਕੇ ਹਿੱਸੇ ਕਾ ਮਿਲ ਹੈ ਵੋ ਵੀ ਖਾਓ ਨਾ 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 ਬਾਬੂ ਜੀ ਔਰ ਬੋਲਿਆ ਪੰਛੀਆ ਮੁਝੇ ਬਾਤ ਬਤਾਈ ਜੀ ਬੋਲੋ ਅਗਰ ਕਿਸੀ ਕੇ ਪਾਸ ਕੋਈ ਚੀਜ਼ ਐਕਸਟਰਾ ਪੜੀ ਐਕਸਟਰਾ ਤੋ ਮੈਨੇ ਵੋ ਚੀਜ਼ ਉਸੇ ਲੈ ਲੀ ਹੈ ਨਾ ਤੋ ਉਸਕਾ ਤੋ ਕੋਈ ਨੁਕਸਾਨ ਨਹੀਂ ਨਾ ਉਸਕੇ ਪਾਸ ਤਾਂ ਐਕਸਟਰਾ ਹੈ ਔਰ ਮੇਰਾ ਫਾਇਦਾ ਹੋ ਗਿਆ ਬਸ ਜ਼ਿੰਦਗੀ ਮੈਂ ਨਾ ਇਹ ਐਕਸਟਰਾ ਐਕਸਟਰਾ ਚੀਜ਼ਾਂ ਹੀ ਉਠਾਉਣੀ ਹੈ ਬਸ ਓਏ ਵਾਪਸ ਲੈ ਜਾ ਰੋਟੀ ਕੌਣ ਖਾਏਗਾ ਯਾਰ ਇਹ ਰੋਟੀ ਲੈ ਜਾ ਇੱਕ ਮਿੰਟ ਰੁਕ ਯਾਰੇ ਤੂੰ ਖਾ ਰੋਟੀ ਮੈਂ ਦਸ ਮਿੰਟ ਸੋਤਾ ਹੂੰ ਫਿਰ ਨਿਕਲਦੇ ਹਾਂ ਓਕੇ ਓਕੇ ਬਾਬਾ ਜੀ ਖਾ ਲੈ ਖਾ ਲੈ ਮੈਂ ਖਾਣਾ ਖਾਤਾ ਹਰੇ ਬੜੇ ਮੇਰੇ ਸਾਥ ਨਾ ਡਰਾਈਵਰ ਔਰ ਗੱਡੀ ਵੋ ਡਿਨਰ ਕਰ ਰਹੇ ਥੇ ਨਾ ਅੰਕਲ ਵੋ ਦਿਖ ਨਹੀਂ ਰਹਾ ਕਿਧਰ ਗਿਆ ਵੋ ਟਿਕੜੇ ਕੇਲਾ ਟਿਕੜੇ ਨਹੀਂ ਮੇਰਾ ਮਤਲਬ ਹੈ ਕਿ ਕਿਧਰ ਗਿਆ ਵੋ ਟਿਕੜੇ ਕੇਲਾ ਮਤਲਬ ਉਧਰ ਗਿਆ ਆਪ ਸਮਝ ਨਹੀਂ ਰਹੇ ਆਪਨੇ ਕਹੀਂ ਭੇਜਿਆ ਕਹੀਂ ਦੁੱਧ ਸ਼ੁੱਧ ਲੈਣੇ ਭੇਜਿਆ ਕੋਈ ਪੈਟਰੋਲ ਪਵਾਉਣੇ ਗਿਆ ਇਹ ਪੁੱਛ ਰਹਾ ਹੂੰ ਕਿਧਰ ਗਿਆ ਬੋਲਾ ਨਾ ਟਿਕੜੇ ਕੇਲਾ ਯਾਰ ਐਸੇ ਕੈਸੇ ਜਾ ਸਕਤਾ ਵੋ ਮੇਰਾ ਸਾਰਾ ਸਮਾਨ ਮੇਰਾ ਪਾਸਪੋਰਟ ਮੇਰੇ ਪੈਸੇ ਸਾਰਾ ਕੁਛ ਉਸਕੇ ਪਾਸ ਤੇ ਆ ਅਭੀ ਪੁੱਛੂਗਾ ਨਾ ਕਿਧਰ ਗਿਆ ਯਾਰ ਉਹ ਇਤਨਾ ਹੀ ਪਤਾ ਹੈ ਟਿਕੜੇ ਗੇਲਾ ਅਰੇ ਯਾਰ ਜੋ ਇਧਰ ਸੇ ਟਿਕੜੇ ਗੇਲਾ ਕਭੀ ਟਿਕੜੇ ਸੇ ਇਧਰ ਗੇਲਾ ਕਿ ਟਿਕੜੇ ਗੇਲਾ ਹੈ ਨਾ ਯਾਰ ਉਹ ਤਾਂ ਚੋਰੀ ਕਰਕੇ ਭੱਜ ਗਿਆ ਉਹਦਾ ਟਿਕੜੇ ਬੱਲੇ ਡਰਾਈਵਰ ਰਾਤ ਵਾਲੇ ਸਲਾਹਾਂ ਦਿੱਤੀਆਂ ਸਵੇਰ ਨੂੰ ਨਹੀਂ ਦਿੱਤੀ
इतनी छेती कौन मानता यार। बस पराठा खा ना। अरे बेटा खाओ बेटा, खा लेना बेटा, खाने को मना नहीं करते बेटा। चल थोड़ा मक्खन लगाइए ना, और थोड़ा अचार लगा के दही दही के साथ सर, दही के साथ अब खाएगा। मुझे नहीं खाना, मुझे नहीं खाना। खा लो ना बेटा, मैं खा के देखा बेटा। हंस रहा था, मेरे फेवरेट है ना आलू के पराठे। सत श्रीकाल भाजी। काय झालं थांब जरा, मी तुला सांगितलं होता ना, मी माणूस पण पाठवले, मी सामान पण पाठवले, तू तू फोन ठेव रे। हां भाई नमस्ते। आप पंजाबी नहीं जानते? आंदी है यार, मां बोली अपनी। बिल्कुल मैं भी पंजाबी हूं भाजी। मैं कैनेडा तो आया सीगा, ते जाना सी बिजर, ते इत्थे ढाबे ते रुके, तो ड्राइवर जिहड़ा सीगा सारा मेरा समान लेके पता नहीं कितने चल गया। ढाबे वाले नूं मैं पुछिया उह कहिंदा तीगड़े गेला तीगड़े गेला। मैनूं ते आप हुण समझ नहीं आ रही मैं हुण किधर जावां किधर गेला। जे तुहाडा थोड़ा जिहा हो जाए ते भाजी 5000 रुपया मैनूं दे दो, ते मैं बिदर जा रहा इथों, ते बिदर जाने तुहाडे पैसे वापस कर दूंगा। अच्छा कनेडा तो? हाँ जी। हुण तक तो तुसीं वखरी वखरी स्टेटां पाउंदे सी, तुहाडा समान चोरी हो जांदा सी, वापसी नूं पैसे नहीं, हुण कनेडा तो गया शुरू हो गए हो। मतलब बिजनेस क्लास टिकट करा दा भाजी, तुसीं कुछ गलत समझ रहे हो। वो बच्चा कितने का गोदी चुका था शिलोबा ने? लो ना मैं बच्चा। हाँ मंगता नहीं है मैं। कमाल है यार। ओए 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 काके इधर आ भाई। ओए आ जा आ जा आ जा। ओ लात मोई कर। हेलो मैं भी चाहना पहले ही मुड़ती नहीं चंगी तरह और किन्नी की सिद्धि करा। तेरे वर्ग के बंदे ना पंजाबी ने नाम खराब कर रखे। तुझे सर का मानस ना पंजाबी लोगों से नाम खराब कर रहे हैं। एक तो मेरी गाली समझदा तू, वो तो बंगाली की पता नहीं की कोई कही जा रहा है। मराठी वे मराठी। ओके
महीना तुम बैठो जी आगे तुम सारी फैमिली इंजॉय करो मेरा की है मैं अगे जाके किसी और लोड़वंद की मदद करना कितने होवाना कि ट्रेन तो बाद भी किसी जा सकता हूं जा ही नहीं ना जे दूजी रात भी गई ना फिर सचमुच पै पै के जाया करेगा हाँ जी चल तू आज ही इतने पुत्र रोटी रोटी कट्ठे खा लेंगे हाँ हाँ जी चंगा जी कनेडा तो है मुंडा फिर मैं की करा जन्ते वाला है ना कनेडा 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 की करें सामने स्टेशन से उतरना सारे काम छड़ के सीधा पीधर पीधर जाना पीधर की करने लगे तुसी देख लिया उन्हें मैनू अपने आप से बहुत गुस्सा आया और टीसी के सामने तुम्हें कहना पै गया ना कि मेरी फैमिली का मैंबर वह कोई चक्कर नहीं अगे तो टिकटा ले ली एक अपने वास्ते एक लोड़वंद पर गल हूं दे सफर दी है ना हूं मैंने टीसी दजर आई ना पूरे सफर के बार बार थोड़े को जाके बहना पैना कोई चक्कर नहीं बह जी आके पक्का पर जे टीसी ने एक कहता कि बाकी पूरी फैमिली का मान रख मिलता नहीं तो थोड़ा लगता की है कोई ना मैं कह दूंगी मैं फैमिली एक मिनट एक मिनट एक जी गल का जवाब कभी काली च नहीं देता होगा अगे साढ़े कैनेडा का घटना वापरी से इस कुड़ी के मुंह ना काली च निकल गया कि मेरा हसबैंड मुड़ के उन्होंने विह करा पै गया मुंडा फस गया तूने ज्यादा अगे ना वाल बापू जी नाल ने जब थक गया जी थक गया मैं अब बचा के बचा के चल चक पाली बुद्ध चंगा ठीक चंगा अंकल बहुत वधिया लगा मिलके जी मेरा तो दिल करता जी सफर कद मुकेगा और काका तेरा कितने मुकया सफर अजे तो तू होर बहुत गाह जाना है गाह कितने जाना है उधर की लोड़ नहीं है छठ पर साढ़े नाल ही चल इनू गोदी चक ला वो जेडे काम आया मुंडे नू काम करन दे नाल चल हां जी कम बहुत है जी मैं किसे आए थे नाले एक भी विछड़िया बंदा किसी मिलन नाना तैनु ड्रेस मैं देता मास्टर हरदेव सिंह का नाम लेके आ जी तैनु घरे छड़ के जान गए बिना मेले नहीं जाना ऐ तो मेरे बापू का ना इन्ना चलता भी बंदा तेन चाह पानी पुछ के फेर भेज बैग कितने पता नहीं बापू अंदर ना रह गए होंगे काका बैग लैके आ मेरा बूट एक है नहीं क्या लैके आ तो और जा गड्डी तुर पू जा इतने रहो जी प्लीज बैग लेके जाए और ले दस आके बैग लेके जाए गल्लां च नहीं आईदा हुंदा काका आपदे काम कार करो ते कनेडा पहुंचो है शाबाश ट्रैफिक भी चक्का इत्थे छड्ड दी हां जी सॉरी मैनू
अचानक आना पै गया तो दस के नहीं आ सकया, वो थोड़ा बिजनेस का कम सी जरूरी। हेलो तुम पता डैड नु कुछ करके दिखाना ना, एवं मेहने मारते रहते मैं नाले मोम मैनू कुड़ी मिली सी तेरी नूह वर्गी कुड़ी जिदे बारे आप गल करते होंगे ना, बस होना जल्दी मैं सारा काम खत्म करके नाले हो सकता वो नूह वर्गी कुड़ी नू नाल ही लेके आऊं। चलो मिलते हैं बाय। हाँ ठीक है भरा, गल भी पूरी कर ली तो पैसा भी कोई नहीं बनिया। ऐसा नहीं यार साढ़े बिजनेस ठप हो जाने। हेलो हेलो हाँ कौन? उस ऐस नंबर तो फोन आया थी मैं बोल रही थी। हाँ एक लंगड़ा जा मुंडा दे आया ही, गल भी पूरी कर गया ना पैसे दे के गया। गल कराई मेरी पुत्तो दे नाल उसे नहीं कर लो। Right, we recorded a call and we have reason to believe he is in Punjab, India. Good. All right, let's start the procedure to bring him back. Okay, good job. Chief, look at this. All right, let me call you back. Right, we recorded a call and we have reason to believe he is in Punjab, India. Good. All right, let's start the procedure to bring him back. Okay, good job. हाँ जी मैं क्या जी पंजा सत्ता दिन के बच्चे चाहे तुम आ जाओ असि आ जाइए एको गल ही है। चंगा जहा टाइम देख के ना जी पहला आप पक ठक कर लीए ये जरूरी है। हाँ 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 ठीक है जी बंद करो तुम वादू पैसे पहुंचे ने देखो कौन आया। हेलो आंटी हाय हाय मैं मर जा नहीं साढ़े वाले कनेडा कि चढ़े आया चंडीगढ़ तो चढ़े आया कनेडा इन्हें प्यार ना क्या जीने कितने गुस्सा ही ना कर जाने गुस्सा तो पर मैं बाला ही करना सी मुझसे डरता ही आया मैं बैठे रहो हाँ हाँ ठीक है मैं क्या आया उस बाबे पंजाब चार पांच दिन रहे ये चार पांच दिन चार पांच दिन क्यों तू पुत मेरे को महीना रहे तेरा अपना घर है थोड़े पर तो बहुत हवा ने देख वाली हूँ पाली कमा दे अब पाली तो आई गई दिमाग ही आया इतनी कितना क्यों आ नहीं सकता नहीं आ तो सकता है पर एम कौन आंदा अंकल आंटी ना प्यार ही मेरा इतना पै गया मैं क्या जान तो पहला मिलके जाना ही जाना चाचू पिछली की नहीं कितना तेरे मूहरे मूहरे तो आया मूहरे मूहरे ओहो आंटी नु क्रॉस करके तो आया सी मैं पछाड़िया नहीं मुंह बनया सी ना मैं क्या पता नहीं कौन डाका फर चलिया वैसे स्टाइल ठीक है मुंह बन के ना तो फिर अल्ट्रावायलेट रेज नहीं पैंदे ना तो कंप्लेक्शन ठीक रहिंदा ते हिप तो सोहना लगता कले कंप्लेक्शन करके नहीं आई इतने मिट्टी कट्टे तो बचना पैंदा प्लीज इतों की मिट्टी ना मिट्टी कट्टा लगाओ साडिया इन्हना रजनी ते घ्यो आ घ्यो इन्हों चीजा तो मिस करीदा सी उत्थे अपना पंजाब होवे घर की शराब होवे शराब चलो साग होवे कोई भी चीज होवे घर की होवे पुत साग तो बथेरा पर हुण साग की रुत है तोरिया की रुत है अच मैं तेनू तोरिया खवादियां पाली जा तोड़ लिया तोरिया किन्निया खा लेंगा किलो क नाल साजू देना किलो ते खाई दोगे जी हेलो तोरिया तुम थोड़ा ज्यादा सीरियस नहीं लगे असी तो नहीं ब्लूबेरी नहीं देने ना तू एक गल दस तेनों का ट्रेन च मिलता तो कहना चाहता हुआ साढ़े घर होके जा तू हर किसी के घरे तुर पैना तू भी एक गल दस तेन ट्रेन च कोई मुंडा मिले मैं रहना वो तो कोई टिकट है नहीं वो कहना टीटी नू कह दे कि साड़ी फैमिली का मैंबर
ਤੂੰ ਹਰ ਕਿਸੇ ਨੂੰ ਆਪਣੀ ਫੈਮਿਲੀ ਦਾ ਮੈਂਬਰ ਬਣਾ ਲੈਂਦੀ। ਮੈਂ ਇੱਦਾਂ ਦਾ ਨਹੀਂ ਹਾਂ, ਮੈਂ ਹਰ ਕਿਸੇ ਨੂੰ ਨਹੀਂ ਕਹਿ ਸਕਦਾ। ਮੇਰਾ ਦਿਲ ਥੋੜਾ ਕਮਜ਼ੋਰ ਹੈ। ਅਸਲ ਚ ਨਾ ਮੈਨੂੰ ਤੇਰੀ ਮੰਮੀ ਜੋ ਆਪਣੀ ਮੰਮੀ ਦਿਸੀ, ਬਸ ਉਹਨਾਂ ਦਾ ਪਿਆਰ ਹੀ ਖਿੱਚ ਲਿਆ। ਕੱਚੀ ਕੱਚੀ ਤੋਰੀ? ਤੈਨੂੰ ਬੜਾ ਪਤਾ ਤੋਰੀਆਂ ਬਾਰੇ, ਤੇਰੇ ਕੈਨੇਡੇ ਵੀ ਹੁੰਦੀਆਂ ਨੇ ਤੋਰੀਆਂ। ਲੈ ਕਦੇ ਕੈਨੇਡਾ ਆ ਕੇ ਦੇਵੇ, ਅਸੀਂ ਤਾਂ ਪੰਜਾਬ ਬਣਾਇਆ ਪਿਆ। ਸੱਚ ਤੇਰਾ ਕਦੇ ਦਿਲ ਨੀ ਕੀਤਾ ਕੈਨੇਡਾ? ਉਹਨੂੰ ਮੈਂ ਦਿੱਤਾ ਸੀ ਪੇਪਰ ਦੋ ਕੁ ਵਾਰੀ, ਪਰ ਰਹਿ ਗਈ ਮੰਮੀ ਕਰਕੇ ਦਿੱਤਾ ਸੀ। ਵੈਸੇ ਜਿਹੜੇ ਫੇਲ ਹੋ ਜਾਂਦੇ ਨਾ ਉਹਨਾਂ ਲਈ ਉਸ ਤਰੀਕੇ ਦੇ ਹੈਗੇ, ਕੁਝ ਕੰਟਰੀ ਆ ਉਧਰੋਂ ਦੀ ਜਾ ਕੇ ਤੇ ਫਿਰ ਅੱਗੇ ਰਿਫਿਊਜ਼ ਹੋ ਜਾਏਗਾ, ਜਾਂ ਫਿਰ ਨਕਲੀ ਵਿਆਹ ਕਰਾ ਕੇ ਜਾ ਸਕਦੇ, ਜਾਂ ਫਿਰ ਜੇ ਕਿਤੇ ਮੁੰਡਾ ਠੀਕ ਮਿਲ ਜੇ ਤੇ ਅਸਲੀ ਵਿਆਹ ਕਰਾ ਕੇ ਜਾ ਸਕਦਾ। ਐਹਸਾਨ ਨਹੀਂ ਚਾਹੀਦਾ ਮੈਨੂੰ ਕਿਸੇ ਦਾ, ਕਿਸੇ ਤੇ ਅਹਿਸਾਨ ਕਰਕੇ ਸਕਦੇ ਹਾਂ। ਲੱਭਿਆ ਹੋਇਆ ਬਾਪੂ ਜੀ ਨੇ ਜਿਹਦੇ ਅਹਿਸਾਨ ਕਰ, ਬਾਪੂ ਜੀ ਦੀ ਗੱਲ ਮੈਂ ਟਾਲ ਨਹੀਂ ਸਕਦੀ, ਭਾਵੇਂ ਕੱਚਾ ਮਾਸਟਰ ਹੀ ਸੀ। ਹੁਣ ਮੈਂ ਸੱਦਾ ਦਿੰਦਾ ਹਾਂ ਆਪਣੇ ਮੀਤ ਪ੍ਰਧਾਨ ਸਰਦਾਰ ਅਮਰੀਕ ਸਿੰਘ ਹੋਰਾਂ ਨੂੰ ਕਿ ਉਹ ਆ ਕੇ ਆਪਣੇ ਵਿਚਾਰ ਸਾਡੇ ਨਾਲ ਸਾਂਝੇ ਕਰਨ। ਸਾਥੀਓ, ਮੈਂ ਕੋਈ ਨਵੀਂ ਗੱਲ ਨਹੀਂ ਕਰਨੀ, ਇੱਕ ਤਾਂ ਪਹਿਲੇ ਕੱਚੇ ਹਾਂ, ਉੱਤੋਂ ਰੌਲਾ ਪਾਪਾ ਹੋਰ ਕੱਚੇ ਹੁੰਦੇ ਰਹੇਗਾ। ਉਹ ਇੱਕ ਮਿੰਟ ਵੀਰੇ, ਮੈਂ ਚਾਹੁੰਦਾ ਤੁਸੀਂ ਵੀ ਆਪਣੀਆਂ ਗੱਡੀਆਂ ਬੰਦ ਕਰਕੇ ਸਾਡੇ ਨਾਲ ਧਰਨੇ 'ਚ ਸ਼ਾਮਲ ਹੋਵੋ। ਨੋਵਾ ਰਵੀਰ ਜੀ, ਉਹ ਹਰ ਤੋਂ ਹੱਥ ਚੁੱਕ ਲਾ, ਤੂੰ ਆਪਣਾ ਧਰਨਾ ਲਾਇਆ, ਸਾਡਾ ਕੋਈ ਸ਼ੌਂਕ ਨੀ ਸੜਕਾਂ ਤੇ ਆਉਣ ਦਾ। ਚੰਗੇ ਭਲੇ ਪਾਰਕਾਂ 'ਚ ਧਰਨੇ ਲਾਉਂਦੇ ਸੀ, ਸਾਨੂੰ ਸੜਕਾਂ ਤੇ ਉਤਰਨ ਲਈ ਮਜਬੂਰ ਕੀਤਾ ਪਿਆ, ਪਰ ਸਰਕਾਰ ਸਰਕਾਰ ਦੇ ਕੰਮ ਤੇ ਜੂ ਤੱਕ ਨਹੀਂ ਸਕੀ, ਅਸੀਂ ਕੱਚੇ ਦੇ ਕੱਚੇ। ਆਹ ਬਾਬਾ ਜੀ, ਇਹਨਾਂ ਦੀ ਸਾਰੀ ਉਮਰ ਧਰਨਿਆਂ 'ਚ ਲੰਘ ਚੱਲੀ ਆ, 1990 ਤੋਂ ਲੈ ਕੇ ਹੁਣ ਤੱਕ ਇਹਨਾਂ ਦਾ ਸੰਘਰਸ਼ ਚੱਲ ਰਿਹਾ, ਅਜੇ ਤੱਕ ਕੱਚੇ ਦੇ ਕੱਚੇ ਆ। ਮੈਨੂੰ ਤੇ ਏਦਾਂ ਲੱਗਦਾ ਕਿਸੇ ਦਿਨ ਇਹਨਾਂ ਨੇ ਧਰਨੇ ਤੇ ਧਰੇ ਰਹਿ ਜਾਣਾ, ਸਾਰਾ ਪੰਜਾਬ ਘੁੰਮ ਲਿਆ ਧਰਨਿਆਂ ਦੇ ਸਿਰ ਤੇ। ਪਰ ਵੀਰੋ, ਅਸੀਂ ਕੋਈ ਘੁੰਮਣ ਨਹੀਂ ਆਏ, ਅਸੀਂ ਪੜ੍ਹਾਉਣ ਆਏ ਆ ਪੜ੍ਹਾਉਣ। ਪਰ ਪੜ੍ਹਨਾ ਕੌਣ ਚਾਹੁੰਦਾ? ਉਹ ਬੱਚੇ ਸਾਨੂੰ ਵੇਖ ਕੇ ਟਿੱਚਰਾਂ ਕਰਦੇ ਆ, ਕਹਿੰਦੇ ਤੁਹਾਡੇ ਤੇ ਸਰਕਾਰ ਭਰੋਸਾ ਨਹੀਂ ਕਰਦੀ, ਅਸੀਂ ਕਿੱਦਾਂ ਯਕੀਨ ਕਰ ਲਈਏ। ਅਸੀਂ ਕਹਿੰਦੇ ਆ ਇੰਨੀ ਕੁੱਟ ਤੁਸੀਂ ਸਕੂਲ ਟਾਈਮ ਨਹੀਂ ਖਾਧੀ ਹੋਣੀ, ਜਿੰਨੀ ਮਾਸਟਰ ਤੁਸੀਂ ਧਰਨਿਆਂ ਤੇ ਖਾ ਲਈ ਆ। ਆਹ ਦੋ ਬੀਬੀਆਂ ਬੈਠੀਆਂ ਮੇਰੇ ਸਾਹਮਣੇ, ਪਿਛਲੇ ਹਫ਼ਤੇ ਆਹ ਦੋ ਬੀਬੀਆਂ ਦੇ ਕੁੱਟ ਕੁੱਟ ਕੇ ਲਾਸ਼ਾਂ ਪਾਤੀਆਂ। ਬੀਬੀਓ, ਦਿਖਾਓ ਆਪਣੀਆਂ ਲਾਸ਼ਾਂ ਮੀਡੀਆ ਨੂੰ। ਨਾ ਭਰਾਵਾ, ਅਸੀਂ ਕੱਚੇ ਹੀ ਠੀਕ ਹਾਂ, ਅਸੀਂ ਨਹੀਂ ਵੀ ਖਾ ਸਕਦੇ ਆਪਣੀਆਂ ਧਰਨਿਆਂ। ਕੋਈ ਗੱਲ ਨੀ ਭੈਣੋ, ਮੈਂ ਸਮਝਦਾ ਅਸੀਂ ਨਾ ਧੁਈਆਂ ਵਿਖਾਉਣ ਜੋਗੇ ਆ ਨਾ ਮੂੰਹ ਵਿਖਾਉਣ ਜੋਗੇ ਆ, ਤੇ ਵੀਰੋ ਸੰਘਰਸ਼ ਏਦਾਂ ਜਾਰੀ ਰਹਿਣਾ ਭਾਵੇਂ ਸਾਨੂੰ ਭੁੱਖੇ ਪਿਆਸੇ ਰੋਜ਼ ਸੜਕਾਂ ਤੇ ਆਉਣਾ ਪਵੇ, ਪਰ ਅਸੀਂ ਆਪਣੀਆਂ ਮੰਗਾਂ ਮਨਵਾ ਕੇ ਰਹਾਂਗੇ। ਇਹ ਸਰਕਾਰ ਸਾਡੇ ਦੇ ਪੁਲਿਸ ਛੱਡ ਕੇ ਸਾਨੂੰ ਦਬਾਉਣਾ ਚਾਹੁੰਦੀ ਆ, ਪਰ ਅਸੀਂ ਦਬਾਂਗੇ ਨਹੀਂ, ਆਪਣੀਆਂ ਮੰਗਾਂ ਲੈ ਕੇ ਰਵਾਂਗੇ। ਇਹ ਪੁਲਿਸ ਵਾਲੇ ਵੀ ਸਾਡੇ ਵੀਰ, ਇਹ ਵੀ ਸਾਡੇ ਵਾਂਗੂ ਮੁਲਾਜ਼ਮ ਭਰਾ ਅੱਗੇ ਹੋਇਆ। ਪੱਕੀਆਂ ਨੌਕਰੀਆਂ ਚਾਹੀਦੀਆਂ ਨੇ, ਲਓ ਨਵੀਂ ਜੁਆਇਨਿੰਗ ਲੈਟਰ। ਲਿਆਓ ਵੀ ਰੋਟੀ ਰੋਟੀ। ਤਾਰੂ ਸਿੱਕਾ ਚੱਲੂ ਫਿਰ? ਹਾਂਜੀ, ਉਹੀ ਆਪਣਾ ਪੰਜਾਬ ਹੋਵੇ, ਘਰ ਦੀ ਸ਼ਰਾਬ ਹੋਵੇ। ਤੁਹਾਡੀ ਮੂੰਹ ਗੱਲ ਸੋਹਣੀ ਨਹੀਂ ਲੱਗੀ ਜੀ, ਨਾਲੇ ਦਾਰੂ ਦੀ ਗੱਲ ਕੋਈ ਮੇਰੇ ਸਾਹਮਣੇ ਕਰੇ ਨਾ ਤੇ ਮੈਨੂੰ ਕੁਝ ਹੋਣ ਲੱਗ ਪੈਂਦਾ। ਸ਼ਾਬਾਸ਼, ਵੈਰੀ ਗੁੱਡ। ਨਹੀਂ ਤਾਂ ਅੱਜ ਕੱਲ ਦੀ ਨੌਜਵਾਨ ਪੀੜ੍ਹੀ ਨਸ਼ਿਆਂ ਚ ਗਰਕ ਹੋ ਰਹੀ ਹੈ। ਬਿਲਕੁਲ, ਮੇਰੇ ਆਪਣੇ 4-5 ਯਾਰ ਦੋਸਤ ਨਸ਼ਾ ਨਹੀਂ ਛੱਡਦੇ, ਹਾਰ ਕੇ ਮੈਂ ਉਹਨਾਂ ਨੂੰ ਛੱਡਦਾ। ਚੰਗਾ ਕੀਤਾ, ਇਸੇ ਕਰਕੇ ਮੈਂ ਜ਼ਿੰਦਗੀ ਚ ਕਦੀ ਕਿਹਦਾ ਪਿਆਰ ਹੀ ਨਹੀਂ ਕੀਤਾ। ਮੈਨੂੰ ਤਾਂ ਇਹੋ ਡਰ ਲੱਗਦਾ ਰਹਿੰਦਾ ਕਿ ਕੱਲ ਨੂੰ ਜੇ ਮੇਰਾ ਕਿਤੇ ਦਿਲ ਦੋ ਟੁੱਟ ਗਿਆ ਤੇ ਮੈਂ ਤਾਂ ਨਸ਼ੇ ਨਹੀਂ ਕਰਦਾ ਤੇ ਮੈਂ ਤੋਰੀਆਂ ਖਾ ਕੇ ਦੁੱਖ ਮਨਾਵਾਂ। ਆਹ ਗੱਲ ਝੋਡੂ ਵਾਲੀ ਕੀਤੀ ਹੈ, ਪਰਿਵਾਰ ਚ ਬਹਿ ਕੇ ਇਹੋ ਜਿਹੀ ਗੱਲ ਨਹੀਂ ਕਰਦੇ। ਰੋਟੀ ਖਾ, ਤੇਰਾ ਕਸੂਰ ਨਹੀਂ,
ਤੇ ਜਿਹੜੇ ਅੱਜ ਕੱਲ ਦੇ ਪੁੱਠੇ ਸਿੱਧੇ ਗੀਤ ਚੱਲਦੇ ਆ ਨਾ ਤੇ ਉਹਨਾਂ 'ਚ ਜਿਹੜੀ ਲਚਰਤਾ ਭਰੀ ਪਈ ਹੈ ਇਹ ਉਹਦਾ ਕਸੂਰ ਹੈ। ਹੋਰ ਕੀ ਬਾਪੂ ਜੀ, ਉੱਧਰ ਆਪਾਂ ਗਾਣੇ ਨਹੀਂ ਸੀ ਸੁਣੇ? ਪੌਣੇ ਪੰਜ ਮਿੱਤਰਾਂ ਨੂੰ ਹਾਂ ਕਰਕੇ ਪੰਜ ਵੱਜਦੇ ਨੂੰ ਟਿਕਟ ਤੋੜ ਦਿੱਤੀ। ਮੁੰਡਾ ਕੁੜੀ ਸਿੱਧੇ ਹੋਏ ਪਏ ਆ, ਮਾਪਿਆਂ ਨੂੰ ਕਰਤਾ ਵਿੱਚੋਂ, ਫੈਸਲੇ ਹੋ ਗਏ ਗਲਤ ਤੇ ਫਿਰ ਦਾਰੂ ਦੇ ਢੋਲ ਤਾਂ ਪੁੱਤਰਾ ਖਾਲੀ ਹੋਣੇ ਆ। ਬਿਲਕੁਲ ਠੀਕ ਹੈ, ਪਰ ਇੱਥੇ ਜੀ ਕਈ ਜਗ੍ਹਾ ਪੇਰੈਂਟਸ ਵੀ ਗਲਤੀ ਕਰ ਜਾਂਦੇ। ਸਾਡੇ ਰਿਸ਼ਤੇਦਾਰ ਜੀ ਕੁੜੀ ਕਿਤੇ ਹੋਰ ਵਿਆਹ ਕਰਾਉਣਾ ਚਾਹੁੰਦੇ, ਉਹਨਾਂ ਨੇ ਕਿਤੇ ਹੋਰ ਕਰਤਾ, ਉਹ ਮੁੰਡਾ ਗਲਤ ਨਹੀਂ ਲਾਇਆ। ਹੁਣ ਤੁਸੀਂ ਆਪੇ ਸੋਚੋ, ਇਹੋ ਗਲਤੀ ਕੁੜੀ ਨੇ ਕੀਤੀ ਹੋਈ, ਸਾਰੀ ਉਮਰ ਕੁੜੀ ਨੂੰ ਮੇਹਣੇ ਮਾਰ ਮਾਰ ਕੇ ਤੇ ਮਾਰਦੇ। ਪਰ ਤੇਰੇ ਆਲੀ ਗੱਲ ਹੈ ਨਾ ਜਿਹੜੀ, ਇਹ ਐਵੇਂ 5% ਹੀ ਹੁੰਦੀ ਆ ਕਾਕਿਆ, ਬਾਕੀ ਦੇ ਫੈਸਲੇ ਤਾਂ ਜਿਹੜੇ ਮਾਂ ਬਾਪ ਲੈਂਦੇ ਆ ਨਾ ਉਹੀ ਠੀਕ ਹੁੰਦੇ। ਨਹੀਂ ਹੋਤੇ ਹੈ, ਤੁਸੀਂ ਜਿਵੇਂ ਤੁਹਾਡੇ ਵਰਗੇ ਸੂਝਵਾਨ ਜਿਹੜੇ ਹੈਗੇ ਮਾਪੇ, ਹੁਣ ਤੁਸੀਂ ਜੋ ਵੀ ਫੈਸਲਾ ਪਾਲੀ ਵੀ ਲਾਓਗੇ, ਕਿਉਂਕਿ ਉਹਨੇ ਆਪ ਤੇ ਕੋਈ ਫੈਸਲਾ ਲੈਣਾ ਨਹੀਂ ਮੈਨੂੰ ਲੱਗਦਾ, ਤੇ ਉਹ ਫੈਸਲਾ ਠੀਕ ਹੀ ਲਾਓਗੇ। ਬਾਕੀ ਇੱਕ ਅਸੀਂ ਮੁਕਤੀ ਗੱਲ ਇਹ ਹੈ ਕਿ ਫੈਸਲੇ ਪੇਰੈਂਟਸ ਲੈਣ ਜਾਂ ਧੀ ਪੁੱਤ ਲਵੇ, ਬਸ ਧੀ ਪੁੱਤ ਖੁਸ਼ ਰਹਿਣ ਤੇ ਨਾ। ਪੁੱਤ ਚਾਹੇ ਮਾਂ ਬਾਪ ਫੈਸਲਾ ਲੈਣ, ਚਾਹੇ ਧੀ ਪੁੱਤ ਆਪ ਫੈਸਲਾ ਲੈਣ, ਮੁੰਡਾ ਕੈਨੇਡਾ ਦਾ ਹੋਣਾ ਚਾਹੀਦਾ। ਉਹ ਮਾਸੂਮ ਜੀ ਕੀ ਹਾਲ ਆ? ਹੌਲਦਾਰ ਸਾਹਿਬ ਆ ਜਾਓ, ਉਹਨਾਂ ਆਉਣਾ ਨੀ ਲੇਟ ਹੋਣ ਡਿਆ। ਓਏ ਆ ਜਾਓ, ਸਾਡੇ ਬਾਹਰੋਂ ਮਹਿਮਾਨ ਆਏ, ਆ ਜਾਓ ਤੁਹਾਨੂੰ ਮਿਲਾਈਏ। ਸਾਡੇ ਤਾਂ ਆਪ ਬਾਹਰੋਂ ਮਹਿਮਾਨ ਆਇਆ, ਉਹ ਕਤਲ ਕਰਕੇ ਭੱਜਿਆ ਤੇ ਕੈਨੇਡਾ ਕਹੀ ਲੱਭਦੇ ਫਿਰਦੇ ਆ। ਓਏ ਆ ਕੇ ਵੇਖ ਲੋ ਕਿਤੇ ਆਹੀ ਨਾ ਹੋਵੇ। ਸਾਨੂੰ ਮਜ਼ਾਕ ਕਰਦੇ ਮਾਸੂ ਜੀ, ਜੇ ਮੈਂ ਦੇਖ ਲਿਆ ਤਾਂ ਮੈਂ ਇਹਨੂੰ ਮਨਾ ਕੇ ਛੱਡਣਾ। ਓਏ ਆ ਜਾਓ ਫਿਰ ਰੋਟੀ ਖਵਾਈਏ, ਨਾ ਆਉਣਾ ਨੀ ਲੇਟ ਹੋਣ ਡਿਆ। ਤੋਰੀਆਂ ਬਣੀਆਂ ਤੂੰ ਸਿੱਚ ਤਾਂ ਫੇਰ ਆਵਾਂਗੇ, ਸਾਡੇ ਆਪ ਸਾਨੇ ਮੀਟ ਬਣਿਆ। ਓਏ ਹੌਸਲਾ ਸਾਹਿਬ ਆ ਜਾਓ, ਨਾਨਕੇ ਭੁੱਲ ਜਾਓਗੇ ਖਾ ਕੇ। ਉਹ ਛੱਡੋ ਬਲੇ, ਉਹਨੇ ਨਹੀਂ ਖਾਣੀਆਂ ਤੋਰੀਆਂ ਪਹਿਲਾਂ ਛੋੜੀਆਂ। ਉਹ ਮੈਂ ਕਿਹਾ ਮਾਸੂ ਜੀ ਫੇਰ ਮਿਲਦੇ ਆ। ਚਲ ਫਿਰ ਤੁਹਾਡੀ ਖੁਸ਼ੀ ਬਾਈ, ਚਲੋ ਫਿਰ ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ। ਉਹ ਗੱਲ ਸੁਣ, ਤੂੰ ਕਿਵੇਂ ਬੈਠਾ ਕਾਲਾ ਪੀਲਾ ਜਾ ਹੋਈ ਜਾਣਾ ਹੈ? ਉਹ ਸਟੂਡੈਂਟ ਹੈ ਮੇਰਾ, ਨਾਲ ਦੇ ਪਿੰਡ ਰਹਿੰਦਾ। ਉਹ ਜਿਹੜਾ ਕਤਲ ਕਰਕੇ ਭੱਜਿਆ ਹੋਵੇ ਤੇ ਤੂੰ ਹੀ ਤਾਂ ਨੀ? ਤੁਸੀਂ ਕਮਾਲ ਕਰਦੇ ਹੋ, ਮੈਨੂੰ ਤਾਂ ਕੋਈ 1.5 ਕਿਲੋਮੀਟਰ ਨੀ ਭੱਜਣ ਦਿੰਦਾ, ਮੈਂ ਕਿੱਥੋਂ ਰੋਟੀ ਖਾਵੇ। ਵੈਸੇ ਤੁਸੀਂ ਬਾਹਰ ਪੀਂਦੇ ਕਿ ਅੰਦਰ? ਅਸੀਂ ਤਾਂ ਸਾਰੇ ਖੁੱਲੀ ਹਵਾ ਚ ਬਾਹਰ ਹੀ ਪਈ ਜਾ ਬਈ। ਮੈਂ ਅੰਦਰ ਹੀ ਪੈ ਜਾਊਗਾ। ਕਿਹੜੀ ਖੁਸ਼ੀ ਹੈ? ਮੈਂ ਨਾ ਤੁਹਾਡੇ ਨਾਲ ਗੱਲ ਕਰਨੀ ਸੀ। ਲੱਗੂ ਤਾਂ ਭੈੜੀ, ਤੁਹਾਨੂੰ ਮੇਰੀ ਗੱਲ ਕਦੇ ਚੰਗੀ ਤਾਂ ਲੱਗੀ ਨੀ, ਫਿਰ ਵੀ ਇਹ ਮੁੰਡਾ ਵੀ ਚੰਗਾ ਹੈ। ਸਤਿ ਸ੍ਰੀ ਅਕਾਲ ਜੀ। ਸਤਿ ਸ੍ਰੀ ਅਕਾਲ। ਅੰਗਰੇਜ਼ੀ ਤਿਆਰੀ ਸਕੂਲ ਦੀ? ਗਵਰਨਮੈਂਟ ਦੇ ਨੌਕਰ ਹੈ ਪੁੱਤਰ, ਜਾਣਾ ਹੀ ਪੈਣਾ। ਮੈਨੂੰ ਤੇ ਆਪ ਜਾਣਾ ਪੈਣਾ, ਹੁਣ 2-3 ਦਿਨ ਨਹੀਂ ਰਹਿ ਜਾਣਾ। ਵੈਰੀ ਗੁੱਡ। ਕਿਉਂ ਆਂਟੀ? ਮੈਨੂੰ ਨਾ ਰਾਤੋਂ ਰਾਤ ਅਹਿਸਾਸ ਹੋਇਆ ਕਿ ਮੈਨੂੰ ਇੱਥੋਂ ਨਿਕਲ ਜਾਣਾ ਚਾਹੀਦਾ। ਇੱਥੇ ਨਾ ਮਿੱਟੀ ਘੱਟਾ ਮੈਨੂੰ ਬੜਾ ਚੜ੍ਹਨ ਲੱਗਿਆ। ਵੇਖੋ ਹੁੰਦਾ ਭਾਵੇਂ ਕੀ ਹੋਈ ਆ, ਪਰ ਕੀ ਹੋ ਗਈ, ਬੰਦਾ ਕਿੰਨਾ ਕੁ ਜਿੰਮ ਕਰ ਸਕਦਾ ਨਾ। ਓ ਹੈਲੋ, ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ। ਨੀਂਦ ਆ ਗਈ ਸੀ ਵਧੀਆ ਰਾਤੀ? ਮੱਛਰ ਮੁੱਛਰ ਤਾਂ ਨਹੀਂ ਲੜੇ? ਮੱਛਰ ਆਂਟੀ ਮੈਂ ਜਾਣਾ ਇਕੱਲੇ ਨੇ ਨਹੀਂ ਆ, ਮੈਂ ਕਿਸੇ ਹੋਰ ਨੂੰ ਵੀ ਨਾ ਇਸ ਮਿੱਟੀ ਘੱਟੇ ਤੋਂ ਮੱਛਰਾਂ ਤੋਂ ਦੂਰ ਲੈ ਜਾਣਾ। ਵਿਆਹ ਕਰਾਉਣਾ? ਬਹੁਤ ਸਿਆਣੇ ਹੋ ਆਂਟੀ, ਬਹੁਤ ਸਿਆਣੇ ਹੋ ਤੁਸੀਂ। ਇਸੇ ਕਰਕੇ ਮੈਂ ਸੋਚ ਲਿਆ ਕਿ ਵਿਆਹ ਦਾ ਫੈਸਲਾ ਜਿਹੜਾ ਨਾ ਤੁਸੀਂ ਲੈਣਾ, ਨਾਲੇ ਅੰਕਲ ਦੀ ਗੱਲ ਵੀ ਲੈ ਜੂ, ਕਿਉਂਕਿ ਅੰਕਲ ਨੇ ਕਿਹਾ ਸੀ ਕਿ ਫੈਸਲੇ ਜਿਹੜੇ ਉਹ ਪੇਰੈਂਟਸ ਨੂੰ ਲੈਣ ਚਾਹੀਦੇ। ਜਿਹੋ ਜਿਹੀ ਵੀ ਤੁਸੀਂ ਕੁੜੀ ਲੱਭਤੀ ਨਾ, ਗੱਲ ਮੈਂ ਕੋਈ ਸਵਾਲ ਹੀ ਨਹੀਂ ਕਰਦਾ। ਬੰਦਾ ਪੈਸਾ ਲੈਣਾ ਦੇਣਾ ਕੁਝ ਨਹੀਂ, ਤੁਸੀਂ ਆਪਣੀ ਮੁੰਦਰੀ ਬਣਾਉਣੀ ਬਣਾ ਲਿਓ, ਆਪਾਂ ਨੂੰ ਕੋਈ ਚੱਕਰ ਨਹੀਂ। ਆਂਟੀ ਉਹ ਵਾਸ਼ਰੂਮ ਉਹ ਸਾਹਮਣੇ ਪੁੱਤਰ, ਨਾਲੇ ਅੰਕਲ ਪੁਲਿਸ ਵਾਲਿਆਂ ਤੋਂ ਨਾ ਥੋੜਾ ਦੂਰ ਹੀ ਰਿਹਾ ਕਰੋ, ਹੁਣ ਭਾਵੇਂ ਸਟੂਡੈਂਟ ਹੀ ਪਰ ਇੱਕ ਕੁੱਟਣ ਵੇਲੇ ਨਾ ਟੀਚਰਾਂ ਦਾ ਪਤਾ ਲਿਹਾਜ਼ ਨਹੀਂ ਕਰਦੇ। ਨਹੀਂ ਬਣਾਉਂਦੇ ਅੱਗੇ ਤੋਂ ਪੁਲਿਸ ਵਾਲਾ ਕਿਸੇ ਨੂੰ, ਬਸ ਹੁਣ ਤਾਂ ਮੁੰਡੇ ਨੇ ਮੇਰੀ ਜ਼ਿੰਮੇਦਾਰੀ ਲਾਤੀ ਹੈ, ਹੁਣ ਤਾਂ ਤੋੜ ਲਾ ਆਪਣੀ ਪਾਲੀ ਦੀ ਗੱਲ। ਬਸ ਮੰਨ ਜਾ ਮੇਰੀ ਗੱਲ, ਜੇ ਪਿੰਡ ਵਾਲਿਆਂ ਨੂੰ ਪਤਾ ਲੱਗ ਗਿਆ ਮੁੰਡਾ ਬਾਹਰ ਹੋਇਆ ਤੇ ਵਿਆਹ ਕਰਾਉਣਾ ਚਾਹੁੰਦਾ, ਪਿੰਡ ਵਾਲਿਆਂ ਦੀਆਂ ਲਾਈਨਾਂ ਲੱਗ ਜਾਣੀਆਂ ਨੇ। ਰੁਪਈਆ 35 ਲੱਖ ਦਊ ਨਾਲ,
ਬਾ ਤੂੰ ਗੱਲ ਪੱਕੀ ਕਰਾ ਮਾਟਰਾ ਉਹ 2 ਲੱਖ ਤੈਨੂੰ ਵੀ ਕਰ ਦੂੰਗਾ ਉਹ ਵੀਰ ਜੀ ਕਹਿਣਾ ਤਾਂ ਨੀ ਚਾਹੀਦਾ ਫਿਰ ਵੀ ਮੈਂ ਦੱਸ ਦਿੰਦੀ ਹਾਂ ਉਹ ਲੱਤ ਚ ਵੱਜ ਹੈ ਰਾਲਾ ਤਾਂ ਮਚਣਾ ਉਹਨੂੰ ਕਹਿਣਾ ਹੀ ਨੀ ਆਉਂਦਾ ਕੱਲ ਸੱਟ ਖਾ ਕੇ ਡਿੱਗ ਪਿਆ ਕਹਿੰਦਾ ਹੋਏ ਮੈਂ ਮੱਗ ਗਿਆ ਹੋਏ ਮੈਂ ਮੱਗ ਗਿਆ ਇਹ ਨਾ ਹੋਏ ਵੀਰ ਜੀ ਕੱਲ ਨੂੰ ਉਹਦਾ ਕੁੜੀ ਵਿਆਹ ਤੇ ਤੁਸੀਂ ਵੀ ਕਹਿੰਦੇ ਫਿਰੋ ਹੋਏ ਅਸੀਂ ਮੱਗ ਗਏ ਹੋਏ ਅਸੀਂ ਵੀ ਮੱਗ ਗਏ ਉਹ ਗੱਲ ਆ ਤੁਸੀਂ 30 ਲੱਖ ਬਕਾਓ ਚੰਗਾ ਮੈਂ ਚੱਲਦਾ ਸਤਿ ਸ੍ਰੀ ਅਕਾਲ ਯਾਦ ਰੱਖੀ ਗੱਲ ਚੰਗਾ ਐਵੇਂ ਨੀ ਸਰਪੰਚ ਬਣਿਆ ਸਿਆਣੇ ਸਿਆਣੀ ਤਾਂ ਤੂੰ ਵੀ ਬਥੇਰੀ ਹੈ ਪੱਠੇ ਕੁਤਰਾ ਉੱਠ ਕੇ ਮੇਰੇ ਨਾਲ ਫੇਰ ਕਰਦੀ ਫਿਰੇਗੀ ਹਾਏ ਮੈਂ ਮਾਗੀ ਹਾਏ ਮੈਂ ਮਾਗੀ ਤੂੰ ਰਹਿਣ ਦੇ ਮੈਂ ਤੈਨੂੰ ਦੱਸਾਂ ਤੂੰ ਚੁੱਪ ਕਰਕੇ ਰੋਕ ਲਵਾ ਐਵੇਂ ਮੈਂ ਤਾਂ ਨੀ ਲੱਗਦਾ ਰੁਗ ਰੱਗ ਨਾ ਕਿਉਂ ਨੀ ਲੱਗਦਾ ਕੀ ਗੱਲ ਦੇਖਿਆ ਨੀ ਉਹ ਸਰਪੰਚ 35 ਲੱਖ ਰੁਪਇਆ ਲਾਉਣ ਨੂੰ ਤਿਆਰ ਹੈ ਮੁੰਡੇ ਦੀ ਨਾਲੇ ਉਹਦੀ ਕੁੜੀ ਆਪਣੀ ਕੁੜੀ ਤੋਂ ਜ਼ਿਆਦਾ ਸੋਹਣੀ ਹੈ ਆਪਾਂ ਨੂੰ ਇਹੋ ਜਿਹਾ ਮੁੰਡਾ ਨੀ ਲੱਭਣਾ ਜੀ ਮੈਂ ਕਹਿਤਾ ਬਸ ਤੂੰ ਗੱਲ ਕਰ ਲੈ ਮੈਂ ਮੈਨੂੰ ਨੀ ਪਤਾ ਓ ਮੁੰਡਾ ਅਮਰੀਕ ਵੀ ਮਾੜਾ ਨੀ ਮੰਨ ਜਾ ਮੇਰੀ ਗੱਲ ਓ ਮੈਂ ਕਦੋਂ ਕਹਿਨੀ ਆ ਮਾੜਾ ਮੈਂ ਆਪ 200 ਕਰਾ ਦੂੰ ਉਹਨੂੰ ਹੈ ਪਰ ਮੈਂ ਮੁੰਡਾ ਹੱਥੋਂ ਨਹੀਂ ਜਾਣ ਦੇਣਾ ਜੇ ਜੇ ਤੂੰ ਨਹੀਂ ਗੱਲ ਕਰ ਸਕਦਾ ਤਾਂ ਫਿਰ ਮੈਂ ਕਰ ਲੂੰਗਾ ਗੱਲ ਬਾਬਾ ਉਹਦੇ ਨਾਲ ਕਰ ਲੂੰਗਾ ਗੱਲ ਪਰ ਇੱਕ ਗੱਲ ਸੁਣ ਲੈ ਕੈਨੇਡਾ ਵਾਲੇ ਦੇ ਪਿੱਛੇ ਭਾਵੇਂ ਕਿੰਨੇ ਲੋਕ ਫਿਰਦੇ ਆ ਪਰ ਆਪਣਾ ਅਮਰੀਕ ਵੀ ਮਾੜਾ ਨੀ ਉਹ ਲੋਕ ਚੁੱਪ ਚੁੱਪ ਸਲਾਮਾ ਕਰਨਗੇ ਖੜ ਖੜ ਦੇਖਣਗੇ ਇੱਕ ਦਿਨ ਉਹਨੂੰ ਸ਼ਰਤ ਹੋ ਜਾ ਵੀਰੋ ਸ਼ਰਤ ਹੋ ਜਾ ਦੋ ਮਿੰਟ ਮੇਰੀ ਗੱਲ ਸੁਣ ਲਓ ਅਸੀਂ ਤੁਹਾਡਾ ਰਾਹ ਨਹੀਂ ਰੋਕਿਆ ਮੈਨੂੰ ਲੱਗਦਾ ਤੁਸੀਂ ਸਾਡਾ ਰਾਹ ਰੋਕਿਆ ਜਿਹੜਾ ਸਾਡਾ ਸਾਥ ਨਹੀਂ ਦੇ ਰਹੇ ਪਰ ਹਾਂ ਤੁਸੀਂ ਸਾਡਾ ਸਾਥ ਕਿਉਂ ਦਿਓਗੇ ਓਏ ਸਾਨੂੰ ਤੇ ਬੱਚੇ ਵੀ ਟੀਚੇ ਦੇ ਵਾਲੇ ਦਿਨ ਹੈਪੀ ਕੱਚੇ ਟੀਚਰਸ ਦੇ ਕਹਿੰਦੇ ਆ ਹੁਣ ਸੁਣਿਆ ਕਿ ਸੋਹਣੀ ਨੂੰ ਕੱਚੇ ਘੜੇ ਨੇ ਪਾਰ ਨਹੀਂ ਲਾਇਆ ਸੀ ਤੇ ਸਾਨੂੰ ਵੀ ਕੱਚੀ ਨੌਕਰੀ ਨੇ ਪਾਰ ਨਹੀਂ ਲਾਉਣਾ ਇਹ ਗੱਲ ਯਾਦ ਰੱਖਿਓ ਉਹ ਕੱਚਾ ਟੀਚਰ ਦੇ ਤਾਂ ਜਿੱਦਾਂ ਸਾਡੇ ਨਾਂ ਦੇ ਨਾਲ ਪੱਕਾ ਹੋ ਗਿਆ ਪਰ ਦੋਸਤੋ ਅਸੀਂ ਅੱਜ ਡੀਸੀ ਦੀ ਕੋਠੀ ਦਾ ਘਿਰਾਓ ਕਰਾਂਗੇ ਦੇਖਦੇ ਹਾਂ ਸਾਨੂੰ ਕਿਹੜੀਆਂ ਤਾਕਤਾਂ ਰੋਕਦੀਆਂ ਨੇ ਸਾਡੀਆਂ ਡਰ ਕੇ ਸੁਣ ਲਓ ਕਿਸੇ ਨੂੰ ਭੱਜਣ ਦੀ ਲੋੜ ਨਹੀਂ ਅਧਿਆਪਕਾਂ ਨੂੰ ਇਹਨਾਂ ਨੇ ਮਜ਼ਾਕ ਬਣਾ ਕੇ ਰੱਖਿਆ ਅਸੀਂ ਆਪਣੀਆਂ ਨੌਕਰੀਆਂ ਲੈ ਕੇ ਦੇਵਾਂਗੇ ਡਟ ਡਟ ਕੇ ਮੁਕਾਬਲਾ ਕਰੋ ਭੱਜਣ ਦੀ ਲੋੜ ਨਹੀਂ ਇਹ ਸਾਨੂੰ ਡਰਾਉਣਾ ਚਾਹੁੰਦੇ ਆ ਤੁਸੀਂ ਆ ਕੇ ਰੋਜ਼ ਦੇ ਕੰਮ ਫੜ ਰੱਖਿਆ ਹੈ ਨਾ ਪ੍ਰਸ਼ਾਸਨ ਹੋਰ ਕੰਮ ਨਹੀਂ ਕੋਈ ਰੋਜ਼ ਲਾ ਰਹੇ ਰੋਜ਼ ਧਰਨੇ ਹੋਰ ਮੁੰਡਿਓ ਅੱਜ ਕਿਸੇ ਦਾ ਕੋਈ ਲਿਹਾਜ਼ ਨਹੀਂ ਕਰਨਾ ਜਨਾਨੀ ਹੋਵੇ ਜਾਂ ਬੰਦਾ ਫਿਰ ਉਹ ਡੰਗ ਕਰਦੇ ਇਹਨਾਂ ਦੇ ਅਧਿਆਪਕਾਂ ਤੇ ਲਾਠੀਚਾਰਜ ਕੀਤਾ ਗਿਆ ਜਿਸ ਵਿੱਚ ਇੱਕ ਲੇਡੀ ਅਧਿਆਪਕ ਤੇ DSP ਨੇ ਹੱਥ ਚੁੱਕਿਆ ਔਰ ਪ੍ਰਸ਼ਾਸਨ ਨੇ ਸਖ਼ਤ ਕਾਰਵਾਈ ਕਰਦੇ ਹੋਏ DSP ਰਣਜੀਤ ਸਿੰਘ ਨੂੰ ਸਸਪੈਂਡ ਕਰ ਦਿੱਤਾ ਹੋਰ ਫਿਰ ਉਧਰ ਕੌਣ ਕੌਣ ਹੈ ਕੀ ਕੰਮ ਕਾਰ ਹੈ ਸ਼ੇਰਾ ਬਸ ਮੋਮ ਡੈਡ ਨੇ ਮੈਂ ਗੱਲਾਂ 100 ਏਕੜ ਦਾ ਫਾਰਮ ਹੈ ਡੈਡ ਦਾ ਡੈਡ ਮਿਹਨਤੀ ਨੇ ਕੋਈ ਫਿਕਰ ਨਹੀਂ ਕੀਤੀ ਸਾਹੀ ਫਿਰ ਤੂੰ ਘੁੰਮਣ ਫਿਰਨ ਤੇ ਆ ਹੈ ਓਏ ਅੱਗ ਲਾ ਕੇ ਫੂਕ ਤੂੰ ਅੱਗ ਓਏ ਤੂੰ ਨਹੀਂ ਆਉਂਦਾ ਇਹਨਾਂ ਕੁੱਤਿਆਂ ਕੰਮਾਂ ਤੋਂ ਬਾਜ ਮਾਂ ਜੀ ਘਰੇ ਦਾ ਕੋਈ ਇੱਜ਼ਤ ਹੈ ਨਹੀਂ ਹੈਂ ਤੁਹਾਡੇ ਕੋਲ ਤਾਂ ਪੜੇ ਆ ਜੀ ਘੱਟੋ ਘੱਟ ਤੁਸੀਂ ਤਾਂ ਇੱਜ਼ਤ ਕਰੋ ਆਪਣਾ ਆਪਲਾ ਹੀ ਬੈਠੀ ਆਪਣੇ ਘਰੇ ਅੱਗ ਲਾ ਕੇ ਫੂਕ ਦੂ ਅੱਗ ਅੱਗ ਲਾ ਕੇ ਫੂਕ ਦੂ ਅੱਗ ਮੈਂ ਜਰਾ ਡਿੱਗਣਾ ਪਈ ਮੂੰਹ ਮੱਥਾ ਬਣਾਏਗਾ ਤੁਸੀਂ ਕੋਈ BP ਵਧਾ ਦਿਓ ਮੈਂ ਆਪ ਛੱਡਾਂ ਉਹਨਾਂ ਨੂੰ ਚੱਲ ਇੱਧਰ ਇੱਕ ਚੀਜ਼ਾਂ ਪੀਣਾ ਨਹੀਂ ਹੁੰਦੀਆਂ ਪਾਗਲ ਤੂੰ ਤੈਨੂੰ ਪਿੰਡ ਦਾ ਮੁੰਡਾ ਛੱਡ ਆਈ ਇਹਨੂੰ ਪਤਾ ਨੀ ਕੀ ਹੋ ਗਿਆ ਕੰਜਰਾਂ ਨੂੰ ਦਾਰੂ ਬੀਬੀ ਬਰਬਾਦ ਕੀਤੇ ਘਰ ਇਹਨਾਂ ਨੇ
आजा पुत आजा, आप अपनी बिल्लो का रिश्ता तय कर देता है इस मुंडे नाल। हेलो कराली मम्मी जी, मैं नहीं जाना सुखी देखे अगे तो टोलू डालू पुराने होंगे ने, तू आप जाया कर। की हो गया है? नहीं बंदे हो चंगे अजकल केड़ा किसी का पता लगता केड़ा चंगा केड़ा माड़ा, पर होया की है? तू भी अगे तो किसी का भरोसा नहीं करना, चाहे कोई किन्ना भी अपना लगे। ओ मारता होए भला एक थां ते भी कोई सत डांगा मारदा। बेबे मैं नहीं करनी नौकरी नुकरी, ना ही मैं कल तो जाना धरनिया पे। की करनी है पुत नौकरी है, नाले रोज दिहाड़ी डांगा खाना, वे बंदे तेरे पिछे पे ने, तू मेरे घर दुकान ते लग जा पुत। आ दुकान बहुत बसदा, कारखाना खोलिया दो बंदे तो खलो नहीं सकते। वहां केड़ा आ गया वो? हेलो वे कौन है? चोरी का समान साडे घरे ले आउंदे। वे तू तां नहीं लै आया? वे मेरे तो नवा पेन ही लिया जा रहा। वो अपने ही अपने बाकी भी लै गए। ਅਸੀਂ ਸਾਰੇ ਜਿੰਨੇ ਯਾਰ ਦੋਸਤ ਆ ਨਾ ਸਰਵਣ ਦੇ, ਸਾਰੇ ਪੈਸੇ ਪੂਸੇ ਇਕੱਠੇ ਕੀਤੇ ਆ, ਆਪਾਂ ਚੱਕ ਦੇਣਾ ਕੰਮ ਫਿਕਰ ਨਹੀਂ ਕਰਨੀ। ਨਾਲ ਇੰਨਾ ਸਮਾਨ ਲੈ, ਤੁਹਾਨੂੰ ਕਹਿੰਦੇ ਸਰਪੰਚ ਬਣਾ ਲਈ ਪਿੰਡ ਦਾ, ਬਥੇਰੀ ਚੱਲਦੀ ਬਾਹਰ ਵਾਲਿਆਂ ਦੀ। ਯਾਰ ਪੱਕੇ ਕਿਨਾਰੇ ਕਹਿ ਕੇ ਹੋਈ ਆ ਫੋਨ ਚੱਕ ਤੜਾ ਨਾ ਲਈ ਧਰਨਿਆਂ ਚ। ਉਹ ਇੱਥੇ ਫੋਟੋ ਬੜੀ ਵਧੀਆ ਲੈਂਦਾ ਨਾ, ਉਹ ਫੋਟੋ ਤਾਂ ਲੈ ਕੇ ਫੋਟੋ ਖਿੱਚਦਾ ਵੇਖੀ।
ਬੇਬੇ ਹਾਂ ਆ ਜਾ ਮੈਂ ਤੈਨੂੰ ਕੁਝ ਦੱਸਣਾ ਸੀ ਦੱਸ ਪੁੱਤ ਕੀ ਗੱਲ ਹੋ ਗਈ ਦਿਖਾਈ ਚਲੋ ਵੀਰੇ ਆ ਲੋ ਜੀ ਪੈਸਿਆਂ ਦੀ ਪਰਵਾਹ ਨਹੀਂ ਕਰਨੀ ਬਹੁਤ ਚੀਜ਼ ਚਲੋ ਕਰਨਾ ਬਹੁਤ ਸਹੀ ਆ ਬਹੁਤ ਵਧੀਆ ਨੀਲਾ ਰੰਗ ਇਹ ਬਹੁਤ ਫੱਬੂਗਾ ਇਹ ਵੀ ਬਹੁਤ ਸਹੀ ਮੈਨੂੰ ਤੇ ਆਹ ਜਿਆਦਾ ਸੋਹਣਾ ਲੱਗ ਰਿਹਾ ਵੇਖਿਓ ਭਲਾ ਬੇਬੇ ਆ ਠੀਕ ਲੱਗੂ ਠੀਕ ਹੈ ਭਰਾ ਤੇਰੀ ਚੋਇਸ ਆ ਇਹੀ ਲੈ ਦਿੰਦੇ ਆ ਫਿਰ ਰਹਿਣ ਦਿਓਬੇ ਕੁੜੀ ਦੇ ਕੱਪੜੇ ਲੈਣੇ ਆ ਬਾਜੇ ਵਾਲਾ ਦੇ ਨੀ ਤੁਸੀਂ ਜਾ ਕੇ ਆਪਣੇ ਕੱਪੜੇ ਖਰੀਦੋ ਅਸੀਂ ਅਸੀਂ ਆਪੇ ਦੇਖ ਲਾਂਗੇ ਚਲੋ ਜਾਓ ਚਲੋ ਲੰਘੋ ਅਨੀਲਾ ਲੈ ਲੈ ਤੁਸੀਂ ਜਾਣਦੇ ਹੋ ਕਿ ਨਹੀਂ ਹਾਂ ਤੇ ਵੀਰੇ ਆ ਦੱਸਾ ਆ ਦੇਖ ਬਈ ਪਾਲੀ ਪੁੱਤਰ ਆ ਕਿਵੇਂ ਲੱਗੂਗਾ ਰੰਗ ਮੁੰਡੇ ਨੂੰ ਤੁਹਾਡੀ ਪਿਓਤੀ ਦੀ ਕੋਈ ਪਸੰਦ ਵਧੀਆ ਹੈ ਹੀ ਨਹੀਂ ਲੈ ਬਈ ਕੋਈ ਹੋਰ ਦਿਖਾ ਹਾਂਜੀ ਦਿਖਾਉਣਾ ਜੀ ਉਹ ਦਿਖਾ ਸਾਹਮਣੇ ਆ ਕੁਝ ਚੰਗਾ ਸ਼ਗਨ ਮੈਨੂੰ ਲੱਗਦਾ ਤੂੰ ਕੱਪੜੇ ਲੈਣੇ ਚੰਗੇ ਸ਼ਗਨ ਨਹੀਂ ਉਹ ਠੀਕ ਹੈ ਸ਼ਗਨ ਨਹੀਂ ਯਾਰ ਉਹ ਇੱਕ ਤਸਤਰੀ ਭਾਬੀ ਬੈਠੀ ਆ ਮਿਲਾਉਣਾ ਤੈਨੂੰ ਆ ਜਾ ਸਤਿ ਸ਼੍ਰੀ ਅਕਾਲ ਜੀ ਸਤਿ ਸ਼੍ਰੀ ਅਕਾਲ ਪੁੱਤਰ ਸਤਿ ਸ਼੍ਰੀ ਅਕਾਲ ਇਹ ਜੀ ਕੈਨੇਡਾ ਤੋਂ ਮੇਰਾ ਭਰਾ ਸਰਵਨ ਸੀ ਉਹਦਾ ਦੋਸਤ ਆ ਜੀ ਬਸ ਇਹਦੇ ਕਰਕੇ ਕੰਮ ਸਿਰੇ ਲੱਗ ਰਿਹਾ ਤੂੰ ਪੁੱਤਰ ਇੱਧਰ ਆ ਜਾ ਕੋਈ ਨੀ ਜੀ ਤੁਸੀਂ ਕਰੋ ਆਪਣਾ ਕੰਮ ਆ ਪੁੱਤਾ ਦੇਖ ਕਿੰਨੇ ਵਧੀਆ ਕੱਪੜੇ ਲੱਗੇ ਸਾਰੇ ਆ ਜਾ ਮੈਂ ਦਿਖਾਉਣਾ ਆ ਜਾ ਕਾਕਾ ਤੂੰ ਇੱਧਰ ਕਿਵੇਂ ਆ ਦਿਖਾ ਬੇਟਾ ਉਹ ਚੈੱਕ ਦਾ ਦੂਜੀ ਹਾਂ ਹਾਂ ਵਾਕੀ ਸਰਵਣ ਦਾ ਦੋਸਤ ਆ ਮੁੰਡਾ ਹਾਂਜੀ ਸਰਵਣ ਦਾ ਦੋਸਤ ਆ ਠੀਕ ਆ ਨਾ ਵੈਸੇ ਇਹ ਪਸੰਦ ਹੈ ਤੈਨੂੰ ਹੋਰ ਵੀ ਦਿਖਾ ਬਈ ਤੈਨੂੰ ਕੋਈ ਦੱਸਣਾ ਚਾਹੁੰਦਾ ਮੈਂ ਕੁਝ ਸੁਣਨਾ ਨਹੀਂ ਚਾਹੁੰਦੀ ਅਸਲ ਚ ਮੈਂ ਅਮਰੀਕ ਦੇ ਭਰਾ ਸਰਵਣ ਦਾ ਦੋਸਤ ਨਹੀਂ ਹਾਂ ਮੈਂ ਜਾਣਨਾ ਵੀ ਨਹੀਂ ਚਾਹੁੰਦੀ ਕੌਣ ਹੋਰ ਕਿਸੇ ਨੂੰ ਦੱਸ ਵੀ ਨਹੀਂ ਸਕਣਾ ਮੈਂ ਤੇ ਮੈਂ ਕੌਣ ਇੰਨਾ ਪਤਾ ਮੇਰੇ ਮਾਮ ਚਾਹੁੰਦੇ ਸੀ ਤੇਰੇ ਵਰਗੀ ਨੂੰ ਆਵੇ ਬਹੁਤ ਪਿਆਰ ਕਰਦੀ ਸੀ ਮੇਰੇ ਮਾਮੀ ਨੂੰ ਪਰ ਮੈਂ ਕਦੇ ਵੀ ਕਿਸੇ ਦੇ ਪਿਆਰ ਦੇ ਕਾਬਿਲ ਨਹੀਂ ਰਿਹਾ ਪਰ ਮੈਂ ਗਲਤੀ ਨਾਲ ਉਹਨੂੰ ਮਾਰਦਾ ਜਿਹੜਾ ਆਪਣੀ ਮਾਂ ਦੇ ਪਿਆਰ ਦੇ ਕਾਬਿਲ ਸੀ ਵਾਪਸ ਨਹੀਂ ਲੈ ਕੇ ਆ ਸਕਦਾ ਪਰ ਮੈਂ ਉਸ ਘਰ ਦੀਆਂ ਹੋਰ ਖੁਸ਼ੀਆਂ ਨਹੀਂ ਹੋ ਸਕਦਾ
ਵਰਗੀ ਹੋਵੇ। ਮੁੰਡਾ ਐਵੇਂ ਦਾ ਹੈ ਤਾਂ ਨਹੀਂ, ਕਿਤੇ ਤੁਸੀਂ ਤਾਂ ਨਹੀਂ ਐਵੇਂ ਗੱਲ ਬਣਾ ਲਈ? ਕੱਲ ਨੂੰ ਜਿਹੜਾ ਵਿਆਹ ਦਾ ਕੱਪੜਾ ਲੱਤਾ ਲੈਣਾ ਨਾ, ਤੂੰ ਉਹਦੀ ਤਿਆਰੀ ਕਰ, ਬਾਕੀ ਮੈਂ ਵੇਖ ਲੈ। ਰੋਟੀ ਖਾ ਲੈ। ਭੁੱਖੇ ਨਹੀਂ ਹੈ? ਵੇ ਖਾ ਲੈ, ਤੂੰ ਵੀ ਕਿਸੇ ਮਾਂ ਦਾ ਪੁੱਤ ਹੈ। ਪੁੱਤੀ ਤੇ ਬਣ ਨਹੀਂ ਸਕਿਆ। ਰੋਟੀ ਖਾ ਲੈ ਸਰਵਣਾ। ਬਣਾ ਕੇ ਤੈਨੂੰ ਤੱਤੇ ਤੱਤੇ ਚੱਲ ਕਰ। ਜਾਣ ਲੱਗਿਆ ਕੋਈ ਦਾਰੂ ਸਿੱਕਾ? ਤੁਹਾਨੂੰ ਕਿੰਨੀ ਵਾਰੀ ਕਿਹਾ, ਤੁਹਾਡੀ ਮੂੰਹ ਇਹ ਗੱਲ ਠੀਕ ਨਹੀਂ ਲੱਗਦੀ। ਚਲੀਏ ਹੁਣ। ਹਾਂਜੀ, ਬਸ ਇੱਕ ਮਿੰਟ। ਮੈਂ ਕੈਨੇਡਾ ਚੱਲਿਆ। ਇਹ ਮੇਰੇ ਬੋਡੀਗਾਰਡ ਹੈ ਪੁੱਤਰ, ਮੈਨੂੰ ਏਅਰਪੋਰਟ ਤੱਕ ਛੱਡਣ ਚੱਲੇ। ਤੂੰ ਨਾ ਮੇਰੇ ਕੋਲ ਕੈਨੇਡਾ ਆਉਣਾ।
ਮਾਰਾਂਗੇ ਦਿਲ ਕੋ ਜਿਹੜਾ ਸਜ਼ਾ ਸਜ਼ਾ ਭੁਗਤ ਕੇ ਵਿਹਲਾ ਹਾਂ ਤੇ ਪਾਇਲਾ।